हाँ जी, सत श्री अकाल जी सारिआं नूं। की हाल चाल ने सब दे? वाहिगुरु चढ़दी कला च रखे सब नूं। मीह ने तां बहुत अत कराई पई आ, इन्ना ज्यादा मीह पै रहा तां बहुत ज्यादा मीह पै रहा। ओहो यार, आपां गलत पासे आ गए। मैनूं लगदा मुड़ना पो, देखदे आ। चलो जे पानी ज्यादा खड़ा है फिर मुड़ना पैना, ऐवें कहनों गड्डी खराब करनी। आप इत्थे वो आ ना अंडरपास जिहा वा, उहदे विच पानी जे भरिया होया तां इह तां भई वीर भुल गए वी, चाहे तुहाडी गड्डी वड्डी आ चाहे हैगी आ, चलो जे माड़ा मोटा पानी आ तां बाड़ लो, पर इह अंडरपास च तां पानी खड़े च तां गड्डी बाड़नी ही नहीं चाहीदी। बिल्कुल इह तां परहेज ही रख्या करो। नहीं खाली है, स्कूटरी निकले ही, स्कूटरी निकले ही, गड्डी तो की औखी है नहीं है। थोड़ा जा ही सी पानी, क्योंकि ये तो छत भी नहीं ना हैगी। बस अपना कद्दू बहुत गरिया पिया वा, पर झोना हजे लगन दे नेड़े नहीं आता, क्योंकि पानी बहुत भरया खड़ा वा सारे खेतों च ना, पानी बहुत ज्यादा भरया खड़ा वा, उहदे करके रुके हुए हुण। क्योंकि रात भी मीह पई गया, कल सारी दिहाड़ी पई गया, हुण फिर पै रहा मीह। बट्टां टुटी जांदियां ने मोटरां दे, बस उहनां पिछे लगे हुए आ, बट्टा ठीक करी चलो। होर तो हम कोई होर काम है नहीं हजे बंद ना, रे पा सकते ना कुछ होर कर सकते। मशीन कल तो सारी दिहाड़ी झोना लाई गए, पर अज बंद करे वा झोना लाना। हम देखते हैं की बनता, हजे अपनी मक्की रही वढ़न वाली, उन्हां नाल भी अजे पता नहीं की आना, जां चलियां तोड़ांगे, कुछ ना कुछ तो करना ही पऊगा जे रब ना हटे। पर वो कहिंदे तां हैगा कि 11 तरीक तक ही मीह आ ज्यादा, भी 11 तों बाद हट जाणा। जे हट गया फिर भी 6-7 दिन तां कंबाइन बढ़नी नहीं, क्योंकि पलाऊ वाले खेतों च कंबाइन बढ़ती नहीं हैगी। पलाऊ वाले खेतों च कंबाइन ना लेट वो बढ़ती है, देखांगे। जे ना पता नहीं फोर व्हील चलू कि नहीं चलू, ये भी नहीं पता, देखांगे चलांगे। हैगियां अपने बथेरे वीरां कोले, मंगा लांगे फोर व्हील कंबाइन। चलो हुण फार्म ते चलदे आ, उत्थे मिलदे आ। आपां तां वीर यूरिया ही कल्ला पाउंदे आ, अगे पिछले साल मैं जिंक भी नहीं, किन्ने सालों तो मैं जिंक भी नहीं सी पाउंदा, पर ऐतकी जिंक पा रहा वा, क्योंकि भी कई साल हो गए मैं यूज नहीं सी करिया, कुछ भी नहीं सी पाया वीर मैं, कुछ भी नहीं सी पाउंदा है ना, तो ऐतकी जरूर मैं पा रहा वा। तो पर वीर जिहड़े वीर अगे हरेक साल पाउंदे उह तां ना पाउण कोई दिक्कत ही नहीं हैगी वीरे, कल्ले यूरिए नाल झोना पूरा टॉप दा हो जांदा, बूझा बाजा तां वीरे अपने आप ही बन जांदा वा, जिहड़े खत्ते तकड़े आ जिन्हां च पलाऊ फिरदा वा खेतां च वीरे, उह तां खत्ते हो जांदे बहुत वधिया। पहलां ही माड़े पहलां जाने कि जिहड़े मक्की मुक्की वाले खेत आ ना, उहनां च थोड़ा पहलां उह लगदा वा, नहीं मुड़ के तां वीरे पूरे वधिया हो जांदे। मक्की वाले खेतां च यार 4 गट्टू ला दो यूरिया, कुछ नहीं हुंदा हैगा, 4 गट्टू तां वीर लाउणे पै जांदे, कहिण दीआं गल्लां ने। कोई कह दिंदा असीं मक्की वालिआं च कई वार 4 वी लग जांदे आ, ते कणक वाल्यां च 3 नाल वी सर जांदा, ते जिहड़े मूंगी वाले आ उन्हां दे तां उदों घट नाल वी सर जांदा है ना। ते यूरिया दा वीरे देखो हुण कई वीरां दे पाणी नहीं खड़दा, कई वीरां दे खेत माड़े आ, उत्थे यूरिया दा वीर आपदी मर्जी नाल पाउणा ही पैंदा वा। इह ते कोई उहो नहीं हैगा कि हाँ यूरिया दे नाल, यूरिया दे नाल ही झोने ने तुरदा वा। ते बाकी अब मैं होर कुछ नहीं पाउंदा वीरे, सुंडी सांडी दे दवाई जां कुछ भी ऐसा ऐसा वैसा कोई भी कुछ, क्योंकि आपां तां
ਐਵੇਂ ਰੱਖਿਆ ਹੋਇਆ ਕਿ ਬਸ ਸਪਰੇ ਆਪਦੀ ਟਾਈਮ ਨਾਲ ਸ਼ੁਰੂ ਕਰ ਲਈਦੀ ਆ, ਫਿਰ ਉਦੋਂ 25-25 ਦਿਨ ਦੇ ਗੈਪ ਨਾਲ ਆਪਦੀਆਂ ਸਪਰੇਹਾਂ ਕਰੀ ਜਾਈਦੀ। ਅਤੇ ਹੁਣ ਵੀ ਆਪਾਂ ਐਵੇਂ ਕਰਨ ਕਿ ਕੁਛ ਨਹੀਂ ਪਾਉਣਾ ਸੁੰਡੀ ਤੋਂ, ਨਾ ਆਪਾਂ ਬਦਾਨ ਪਾਉਂਦੇ, ਬਦਾਨ ਤਾਂ ਬਿਲਕੁਲ ਯੂਜ਼ ਹੀ ਨਹੀਂ ਕਰਦੇ, ਕਈ ਲੋਕ ਤਾਂ ਭਿੰਡੀ 'ਚ ਵੀ ਬਦਾਨ ਪਾਉਂਦੇ ਨੇ ਇੱਥੇ, ਕਿਉਂਕਿ ਭਿੰਡੀ 'ਚ ਨਾ ਕਹਿੰਦੇ ਆ ਸੁਣਿਆ ਮੈਂ ਕਿ ਫਿਰ ਉਹਨੂੰ ਨਾ ਸੁੰਡੀ ਨਹੀਂ ਪੈਂਦੀ ਵੀ ਉਹ ਜੜ੍ਹ 'ਚੋਂ, ਪਰ ਆਪਾਂ ਨਹੀਂ ਵੀਰੇ ਕਦੀ ਪਾਈ, ਆਪਾਂ ਤਾਂ ਦਵਾਈ ਕਦੀ ਸੁੰਡੀ ਵਾਲੀ ਨਹੀਂ ਮਾੜੀ ਪਾਈ ਭਿੰਡੀ, ਉਹ ਵੀ ਕੋਰਾ ਜਾਨ ਸੇਮ ਇਹੀ ਦਵਾਈਆਂ ਵਰਤਦੇ, ਇਦੋਂ ਬਿਨਾਂ ਆਪਾਂ ਹੋਰ ਕੋਈ ਦਵਾਈ ਸਸਤੀ ਦਵਾਈ ਨਹੀਂ ਆਪਾਂ ਵਰਤੀ, ਜਾਣੀ ਕਿ ਭਿੰਡੀ ਅਤੇ ਜਿਹੜੀ ਇਹ ਚੀਜ਼ਾਂ ਖਾਣ ਵਾਲੀਆਂ ਉੱਥੇ ਤਾਂ ਕਦੇ ਵੀ ਨਹੀਂ, ਅਤੇ ਨਾ ਹੀ ਇਹੋ ਜਿਹਾ ਕੁਛ, ਜਾਣੀ ਕਿ ਵੀ ਆਪਾਂ ਮਾੜੀ ਦਵਾਈ ਦੇ ਪਿੱਛੇ ਜਾਂਦੇ ਹਾਂ। ਸਪਰੇ ਬਹੁਤ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰੀ ਦੀ ਆ ਭਿੰਡੀ ਦੇ ਵੀ, ਝੋਨੇ ਦੇ ਵੀਰੇ ਸਾਰੇ ਹੀ ਬੰਦੇ ਆਪੋ ਆਪਣੇ ਖੱਤਿਆਂ ਦੇ ਆਪੋ ਆਪਣੇ ਐਕਸਪਰਟ ਹੁੰਦੇ ਆ, ਜਿਵੇਂ ਦੇਖੋ ਹਰੇਕ ਵੀਰ ਦਾ ਆਪੋ ਆਪਣਾ ਖੇਤ ਆ, ਜਿਵੇਂ ਉਹਨੇ ਉਹਦੀ ਜਿਵੇਂ ਉਹਦੀ ਮਰਜ਼ੀ ਆ, ਯਾਨੀ ਕਿ ਆਪਾਂ ਨੂੰ ਹੁਣ ਮੈਂ ਇੱਥੇ ਬੈਠਾ ਤੁਹਾਨੂੰ ਯਾਨੀ ਕਿ ਮੈਂ ਲੈਕਚਰ ਦੇਈ ਜਾਵਾਂ, ਨਹੀਂ ਨਹੀਂ ਆਹ ਕਰੋ, ਨਹੀਂ ਨਹੀਂ ਆਹ ਕਰੋ, ਤੁਹਾਡੇ ਖੇਤ ਦਾ ਮੈਨੂੰ ਕੀ ਪਤਾ ਯਾਰ ਵੀਰੇ, ਕਿਸੇ ਦੇ ਖੇਤ ਦਾ ਆਪਾਂ ਨੂੰ ਕੀ ਪਤਾ ਵੀ ਉਹਨਾਂ ਦੇ ਖੇਤ ਦੇ ਵਿੱਚ ਕੀ ਹੈਗਾ ਕਿਵੇਂ ਨਹੀਂ ਹੈਗਾ, ਹੈ ਨਾ। ਸਾਰੇ ਵੀਰ ਜਿੰਨੇ ਵੀ ਆਪਾਂ ਖੇਤੀ ਕਰਦੇ ਹਾਂ ਸਾਰੇ ਇੱਕ ਦੂਜੇ ਤੋਂ ਉੱਪਰ ਦੀ ਆ, ਸਭ ਨੂੰ ਨੌਲੇਜ ਵਾਧੂ ਆ, ਕੋਈ ਇਹੋ ਜਿਹਾ ਨਹੀਂ ਹੈਗਾ ਕਿ ਜਿਹਨੂੰ ਨਾ ਨੌਲੇਜ ਹੋਵੇ, ਹੈ ਨਾ, ਸਭ ਨੂੰ ਨੌਲੇਜ ਵਾਧੂ ਆ, ਅਤੇ ਸਾਰੇ ਆਪਦੀ ਆਪਦੀ ਜਿਵੇਂ ਹਰੇਕ ਦਾ ਆਪਣਾ ਆਪਣਾ ਐਕਸਪੀਰੀਅੰਸ ਆ। ਹਾਂ ਚਲੋ ਕਿਸੇ ਨੂੰ ਕੁਛ ਕੁ ਗੱਲਾਂ ਕਿਸੇ ਦੀਆਂ ਵਧੀਆ ਵੀ ਲੱਗਦੀਆਂ, ਉਹ ਬੰਦਾ ਅਮਲ ਵੀ ਕਰ ਲਵੇ, ਪਰ ਹਰੇਕ ਨੂੰ ਵੀਰੇ ਆਪਦਾ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰੋ, ਕਿਸੇ ਦੇ ਮਗਰ ਦੀ ਨਹੀਂ ਬਾਹਲਾ ਹੋ ਕਰਨ ਦੀ ਲੋੜ, ਕਿਉਂਕਿ ਜਿੰਨਾ ਚਿਰ ਆਪਾਂ ਆਪ ਨਹੀਂ ਪ੍ਰੈਕਟੀਕਲ ਕਰਦੇ ਕਿਸੇ ਦੇ ਕਹਿਣ 'ਤੇ ਕੁਛ ਨਹੀਂ ਹੁੰਦਾ। ਆਪਾਂ ਤਾਂ ਵੀਰੇ ਮੈਂ ਤਾਂ ਕਦੇ ਨਵੇਂ ਬੀਆਂ ਦੇ ਪਿੱਛੇ ਵੀ ਨਹੀਂ ਭੱਜਿਆ, ਪਹਿਲਾਂ ਆਪ ਐਕਸਪੈਰੀਮੈਂਟ ਕਰੀਦਾ ਵੀ ਹਾਂ ਵੀ ਇੱਕ ਤਕੀਲਾ ਲਾ ਲਓ, ਦੋ ਲਾ ਲਓ, ਤਿੰਨ ਲਾ, ਫਿਰ ਉਦੋਂ ਬਾਅਦ ਆਪਾਂ ਦੇਖੀਦਾ ਵੀ ਹਾਂ ਫਿਰ ਉਹਦੇ ਵਿੱਚੋਂ ਬੀ ਰੱਖ ਲਈਦਾ, ਵੀ ਹਾਂ ਬੀ ਹਮੇਸ਼ਾ ਘਰ ਦਾ ਹੀ ਰੱਖੀਦਾ, ਇੱਕ ਅੱਧਾ ਕਿੱਲਾ ਮੁੱਲ ਲੈ ਲਈਦਾ ਜਾਂ ਐਵੇਂ ਕਰਕੇ ਬੀ ਆਪਾਂ ਘਰ ਦਾ ਹੀ ਰੱਖਦੇ ਹਾਂ, ਬੀ ਨਹੀਂ ਮੁੱਲ। ਹੁਣ ਪਹਿਲਾ ਯੂਰੀਆ ਹੁਣ ਸਾਰੇ ਕਹਿ ਦਿੰਦੇ ਵੀ ਪਹਿਲਾ ਯੂਰੀਆ 30 ਦਿਨਾਂ 'ਚ ਖਤਮ ਕਰੋ, ਹੁਣ 30 ਦਿਨਾਂ 'ਚ ਖਤਮ ਕਿੱਥੋਂ ਕਰੀਏ, ਠੀਕ ਨਹੀਂ। ਹੁਣ ਅੱਜ 5 ਦਿਨ ਹੋ ਗਏ ਮੀਂਹ ਪੈਂਦੇ ਨੂੰ, 5 ਦਿਨ 'ਚ ਹੁਣ ਯੂਰੀਆ ਕਿੱਥੇ ਪਾਈਏ, 5 ਦਿਨ ਤਾਂ ਇਹ ਗਏ, ਹਜੇ 2-3 ਦਿਨ ਪਾਣੀ ਹੋਰ ਨਹੀਂ ਹਜੇ ਥੱਲੇ ਜਾਂਦਾ, ਜਦੋਂ ਪਾਣੀ ਥੱਲੇ ਜਾਊਗਾ ਫਿਰ ਹੀ ਉਹ ਕਰਾਂਗੇ ਨਾ, ਜਦ ਪਾਣੀ ਨਹੀਂ ਥੱਲੇ ਜਾਂਦਾ ਤਾਂ ਉਹ ਤਾਂ ਕੀ ਹੱਲ ਕਰੇ ਕਰੀਏ ਦੱਸ। ਪਾਉਣਾ ਪੈਂਦਾ ਵੀਰੇ ਜਦੋਂ ਜੀ ਕਰਦਾ ਉਦੋਂ ਪਾਉਣਾ ਪੈਂਦਾ, ਹਾਂ ਜੇ ਮੌਸਮ ਸਾਫ਼ ਹੋਵੇ ਤਾਂ ਜ਼ਰੂਰ ਪਾ ਦਿਉ, ਫਿਰ ਤਾਂ 30 ਦਿਨਾਂ ਦੇ ਵਿੱਚ ਪੂਰਾ ਹੋ ਜਾਵੇ ਤਾਂ ਉਹਦੇ ਵਰਗੀ ਰੀਤ ਨਹੀਂ ਹੈਗੀ। ਛੱਬੀ ਦੀ ਪਨੀਰੀ ਵੀ ਜਿਨ੍ਹਾਂ ਵੀਰਾਂ ਕੋਲ ਵੱਡੀ ਵੀ ਹੋ ਗਈ ਉਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀ 26 ਦੀ ਪਨੀਰੀ ਆ ਲਾ ਕੇ ਉਹਨੂੰ ਛੇਤੀ ਛੇਤੀ 2 ਜਾਂ 3 ਵਾਰ ਰਿਹੋ, ਛੇਤੀ ਛੇਤੀ ਪਾ ਦਿਉ, 3-3-4-4 ਦਿਨ ਬਾਅਦ ਪਾ ਦਿਉ, ਸਾਰੀ ਉਵੇਂ ਪੂਰੀ ਟੌਪ ਦੀ ਹੋ ਜਾਂਦੀ ਹੈ, ਦੇਖੋ ਨਾਲੇ ਬੂਝਾ ਕਿੱਡਾ ਵੱਡਾ ਹੋ ਜਾਣਾ ਅਤੇ ਸਾਰੀ ਵਧੀਆ ਹੋ ਜਾਂਦੀ। ਇਹ ਮੈਂ ਆਪ ਵੀ ਐਕਸਪੈਰੀਮੈਂਟ ਕਰਿਆ ਹੈ, ਵਾ ਡੇਢ ਮਹੀਨੇ ਤੋਂ ਉੱਪਰ ਦੀ ਵੀ ਪਨੀਰੀ ਲਾਈ ਹੋਈ ਆ, ਉਹ ਕੋਈ ਦਿੱਕਤ ਨਹੀਂ ਹੈਗੀ, ਆਰਾਮ ਨਾਲ ਲੱਗ ਜਾਂਦੀ ਹੈ। ਬਿਜਾਈ ਚੱਲਦੀ ਆ ਝੋਨੇ ਵਾਲੀ ਮਸ਼ੀਨ ਦੀ, ਦੇਖ ਲਓ ਕਈ ਵੀਰ ਕਹਿੰਦੇ ਆ ਵੀ ਵੀਰੇ ਇਹਦੇ ਡਿਟੇਲ ਵੀਡੀਓ ਬਣਾਓ, ਦੇਖ ਲਓ ਵੀਰ ਝੋਨਾ ਲੱਗਿਆ ਪੂਰਾ ਸੰਘਣਾ ਝੋਨਾ ਲੱਗਦਾ ਵਾ, ਆਹ ਹਜੇ ਕੱਲ੍ਹ ਹੀ ਲਾਇਆ ਸ਼ਾਮ ਨੂੰ ਮੀਂਹ ਪੈਂਦੇ 'ਚ ਲਾਇਆ, ਉੱਧਰ ਚੱਲਦੀ ਆ ਮਸ਼ੀਨ, ਇਹ ਪਲਾਵਾਂ ਕਰਕੇ ਲਾਈਨਾਂ ਥੋੜ੍ਹੀਆਂ ਵਿੰਗੀਆਂ ਟੇਢੀਆਂ ਹੋ ਜਾਂਦੀਆਂ, ਕਿਉਂਕਿ ਵੀ ਉਹ ਹੈਗਾ ਵਾ ਆਪਣਾ ਵੀ ਉਹ ਟਾਇਰ ਕਈ ਵਾਰ ਡੂੰਘੇ ਚੱਲ ਜਾਂਦੇ ਆ ਤਾਂ ਕਰਕੇ ਹੈਗਾ ਇਹ। ਨਾ ਜਦੋਂ ਝੋਨਾ ਤੁਰ ਪਿਆ ਫਿਰ ਤੁਹਾਨੂੰ ਦਿਖਾਊਂਗਾ ਵੀ ਕਿੰਨਾ ਵਧੀਆ ਲੱਗਦਾ, ਬਸ ਥੋੜ੍ਹੇ ਜਿਹੇ ਦਿਨ ਨਹੀਂ ਇਹਨੇ ਸੋਹਣਾ ਲੱਗਣਾ, ਜਿਵੇਂ ਹੁਣ ਮੌਸਮ ਠੰਡਾ ਵਾ ਹੁਣ ਕੋਈ ਦਿੱਕਤ ਨਹੀਂ ਆਉਣੀ ਅੱਜ,
ਮੌਸਮ ਠੰਡੇ ਵਿੱਚ, ਕਿਉਂਕਿ ਇਹਨੂੰ ਉੱਲੀ ਨਹੀਂ ਪੈਣੀ ਅਤੇ ਖੇਤ ਨੇ ਗਰਮੈਸ਼ ਨਹੀਂ ਛੱਡਣੀ। ਹੁਣ ਐਵੇਂ ਹਰੇ ਨਹੀਂ ਤੁਰ ਪੈਣਾ ਇਹਨੇ, ਜਿੰਨਾ ਮੀਂਹ 'ਚ ਝੋਨਾ ਲੱਗ ਜਾਂਦਾ ਉਨਾ ਹੀ ਵਧੀਆ ਰਹਿੰਦਾ, ਜੋ ਜਿਹੜਾ ਗਰਮੀ 'ਚ ਲੱਗਦਾ ਝੋਨਾ ਨਾ ਉਹ ਥੋੜ੍ਹਾ ਸੁੱਕ ਜਾਂਦਾ, ਉਹਨੂੰ ਪ੍ਰੋਬਲਮ ਆਉਂਦੀ ਹੈ। ਆਹ ਦੇਖ ਲਓ ਇੰਨੇ ਬੂਟੇ ਲੇਬਰ ਲਾ ਦੂ ਆਪਣੀ, ਕਦੇ ਵੀ ਨਹੀਂ ਲਾ ਸਕਦੀ ਇੰਨੇ ਬੂਟੇ। ਦੇਖ ਲਓ ਕੱਲ੍ਹ ਖੇਤ ਲੱਗਿਆ, ਆਉਣ ਲੱਗਦਾ ਵੀ ਜਿਵੇਂ ਪਤਾ ਨਹੀਂ ਕਿੰਨਾ ਚਿਰ ਦਾ ਲੱਗਿਆ ਹੁੰਦਾ ਵੀ ਖੇਤ ਭਰਿਆ ਪਿਆ, ਇੰਨਾ ਝੋਨਾ ਲੱਗਿਆ। ਉਹ ਦੇਖ ਲਓ ਜਿਹੜੀ ਉਹ ਝੋਨਾ ਲਾਉਂਦੀ ਆ ਉਹ ਤਾਂ ਕਿੰਨੀ ਪਨੀਰੀ ਲੱਗਦੀ ਆ ਮਗਰ। ਇਹਦੇ ਕਰਕੇ ਝੋਨਾ ਮਸ਼ੀਨ ਦਾ ਕੰਮ ਬਹੁਤ ਵਧੀਆ ਵਾ, ਬਹੁਤ ਵਧੀਆ ਝੋਨਾ ਲਾਉਂਦੀ ਆ, ਕੋਈ ਉਹ ਪ੍ਰੋਬਲਮ ਨਹੀਂ। ਜਿਹੜੇ ਵੀਰ ਕਣਕ ਝੋਨੇ ਵਾਲੇ ਖੇਤੀ ਕਰਦੇ ਉਹਨਾਂ ਲਈ ਤਾਂ ਬਹੁਤ ਵਧੀਆ ਚੀਜ਼ ਹੈ, ਕਣਕ ਝੋਨੇ ਵਾਲੇ ਨੂੰ ਤਾਂ ਕੋਈ ਦਿੱਕਤ ਹੀ ਨਹੀਂ, ਕਣਕ ਝੋਨੇ ਵਾਲੇ ਲਈ ਤਾਂ ਇੰਨੀ ਵਧੀਆ ਚੀਜ਼, ਕਿਉਂਕਿ ਉਹਨਾਂ ਦੇ ਡੂੰਘੀ ਨਹੀਂ ਨਾ ਜਾਂਦੀ ਮਸ਼ੀਨ, ਸਾਨੂੰ ਕਈ ਖੱਤੇ ਛੱਡਣੇ ਪੈ ਜਾਂਦੇ ਆ ਵੀ ਜਿਹੜੇ ਹੱਥ ਨਾਲ ਹੀ ਲਵਾਉਣੇ ਪੈਂਦੇ ਆ, ਜਿਵੇਂ ਜਿਹੜੇ ਬਾਹਲੇ ਜ਼ਿਆਦਾ ਡਾਕਰ ਵਾਹਣ ਉਹ ਹੱਥ ਨਾਲ ਲਵਾਉਣੇ ਪੈਂਦੇ ਆ ਸਾਨੂੰ, ਕਿਉਂਕਿ ਉੱਥੇ ਬਹੁਤ ਡੂੰਘੀ ਮਸ਼ੀਨ, ਟਰੈਕਟਰ ਬਹੁਤ ਡੂੰਘੇ ਜਾਂਦੇ ਆ ਅਤੇ ਉੱਥੇ ਫਿਰ ਦਿੱਕਤ ਕਰਦੀ ਹੈ। ਜਿਹੜੇ ਰੇਤਲੇ ਵਾਹਣ ਉਹਨਾਂ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹਨਾਂ 'ਚ ਆਰਾਮ ਨਾਲ ਪੂਰਾ ਵਧੀਆ ਉਹ ਕਰ ਦਿੰਦੀਆਂ ਝੋਨੇ, ਉਹਨੂੰ ਕੋਈ ਵੀ ਦਿੱਕਤ ਕਿਸੇ ਚੀਜ਼ ਦੀ ਨਹੀਂ ਆਉਂਦੀ ਉਹ ਖੱਤਿਆਂ ਦੇ ਵਿੱਚ। ਹਾਂ ਟਾਇਰ ਜ਼ਰੂਰ ਡੂੰਘੇ ਜਾਂਦੇ ਆ, ਹੁਣ ਜਿਵੇਂ ਇੱਥੇ ਡੂੰਘੇ ਜਾਂਦੇ ਆ ਵਿੱਚ ਵਿੱਚ, ਯਾਨੀ ਕਿ ਜਿਹੜੀ ਕਣਕ 'ਚੋਂ ਕਣਕ ਵਾਲੇ ਖੇਤ ਆ ਵੀ ਜਿਨ੍ਹਾਂ 'ਚ ਪਲਾਓ ਨਹੀਂ ਫਿਰ ਉਹ ਤਾਂ ਪੂਰੇ ਵਧੀਆ ਚੱਲਦੇ, ਉਹਨਾਂ 'ਚ ਕੋਈ ਪ੍ਰੋਬਲਮ ਨਹੀਂ। ਦਿਹਾੜੀ 'ਚ ਛੇ ਜੇ ਯਾਨੀ ਕਿ ਹੁਣ ਕੱਲ੍ਹ ਵੀ ਮੀਂਹ ਪੈਂਦਾ ਸੀ, ਮੀਂਹ ਪੈਂਦੇ 'ਚ ਕੰਮ ਰੁਕਿਆ ਰਿਹਾ। ਇਹ ਪੰਜ ਬੰਦੇ ਆ ਸਾਡੇ ਰੱਖੇ ਹੋਏ ਨਾਲ, ਉਹ ਨਾਲ ਵੱਟਾਂ ਨੂੰ ਮਿੱਟੀ ਵੀ ਲਾਉਂਦੇ ਆ, ਸਾਰੀ ਵੱਟਾਂ ਨੂੰ ਮਿੱਟੀ ਉਹਨਾਂ ਨਹੀਂ ਲਾਉਣੀ ਆ ਨਾਲ, ਅਤੇ ਪੰਜ ਬੰਦੇ ਨਾਲ ਹੀ ਪਨੀਰੀ ਵੱਢਦੇ ਆ, ਨਾਲ ਚੱਕਦੇ ਆ। ਟਰੈਕਟਰ ਇੱਕ ਦਿੱਤਾ ਹੋਇਆ, ਉਹ ਪਨੀਰੀ ਲਿਆ ਕੇ ਰੱਖੀ ਜਾਂਦੇ ਆ, ਕੋਈ ਉਹ ਦਿੱਕਤ ਨਹੀਂ ਆਉਂਦੀ, ਸਾਰਾ ਇੱਥੇ ਰੱਖ ਕੇ ਆਪਦਾ ਕੰਮ ਕਰੀ ਜਾਂਦੇ ਆ ਅਤੇ ਪੂਰਾ ਵਧੀਆ ਚੱਲਦਾ ਵਾ। ਅਤੇ ਯਾਨੀ ਕਿ ਬਹੁਤ ਵਧੀਆ ਕੰਮ ਆ, ਇਹਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਬਹੁਤ ਵੀਰਾਂ ਦੇ ਮੈਨੂੰ ਮੈਸੇਜ ਆਉਂਦੇ ਆ, ਫੋਨ ਵੀ ਆਏ ਆ। ਕੱਲ੍ਹ ਵੀ ਇੱਕ ਵੀਰ ਦਾ ਫੋਨ ਆਇਆ ਸੀ ਯਾਰ, ਮੇਰਾ ਚੇਤਾ ਹੀ ਨਹੀਂ ਰਿਹਾ, ਉਹਨੂੰ ਦੁਬਾਰਾ ਫੋਨ ਕਰਦਾ, ਉਦੋਂ ਮੈਂ ਕਿਤੇ ਗੱਡੀ ਚਲਾਉਂਦਾ ਸੀ ਤਾਂ ਮੈਂ ਚੱਕ ਨਹੀਂ ਪਾਇਆ। ਉਹਨੂੰ ਕਿਹਾ ਸੀ ਬਾਅਦ 'ਚੋਂ ਕਰਦਾ, ਜਾਣੂ ਨਾ ਯਾਰ ਐਪਲ ਦੇ ਆਹ ਆਈਫੋਨ ਦੀ ਇਹੀ ਪ੍ਰੋਬਲਮ ਆ ਕਿ ਇਹਦੇ ਵਿੱਚੋਂ ਨੰਬਰ ਬਹੁਤ ਜਲਦੀ ਨਿਕਲ ਜਾਂਦੇ ਆ, ਕਿਉਂਕਿ ਫੋਨ ਹੀ ਦਿਹਾੜੀ 'ਚ ਇੰਨੇ ਆਉਂਦੇ ਆ ਕਿ ਨਿਕਲ ਹੀ ਜਾਂਦੇ ਆ। ਬਹੁਤ ਵਧੀਆ ਕੰਮ ਆ ਵੀਰੇ ਲਵਾਈ ਦਾ, ਲਵਾਈ ਦੀ ਤਾਂ ਇਹਦੀ ਵਰਗੀ ਰੀਸ ਨਹੀਂ ਝੋਨੇ ਦੀ। ਆ ਤੁਸੀਂ ਦੇਖ ਲਓ ਕਿੰਨਾ ਸੋਹਣਾ ਝੋਨਾ ਖੜਾ ਵਾ। ਹਾਂ ਬਸ ਇਹਨੂੰ ਇੱਕ ਜ਼ਰੂਰ ਆ ਕਿ ਖੇਤ ਨਾ ਲੈਵਲ ਹੋਵੇ ਤਾਂ ਜ਼ਿਆਦਾ ਵਧੀਆ ਲੱਗ ਹੈਗਾ ਵਾ, ਅਤੇ ਕੋਈ ਦਿੱਕਤ। ਕਈ ਵੀਰ ਕਹਿੰਦੇ ਸੀ ਨਾ ਰੋਟਾਵੇਟਰ, ਵੀਰੇ ਦੇਖੋ ਇਹਦਾ ਵੀ ਰੋਟਾਵੇਟਰ ਨਾਲ ਨਹੀਂ ਕੱਦੂ ਕਰਿਆ, ਇਹਦਾ ਵੀ ਹਲਾਂ ਨਾਲ ਹੀ ਕਰਿਆ ਹੈ। ਇਹ ਵੀ ਠੰਡੇ ਉੱਨੇ ਹੀ ਆ, ਬਹੁਤ ਵਧੀਆ ਕੰਮ ਹੈ ਇਹਦਾ ਮਸ਼ੀਨ ਦਾ, ਜਿਹੜੇ ਵੀ ਲੈਣਾ ਚਾਹੁੰਦੇ ਆ ਲੈ ਸਕਦੇ ਆ ਇਹਨੂੰ। ਬਸ ਪਨੀਰੀ ਬੀਜਣ ਦੀ ਦਿੱਕਤ ਆ, ਉਹ ਤਾਂ ਯਾਰ ਜੇ ਹੁਣ ਉਹ ਜਿਹੜੀ ਉਹ ਮਸ਼ੀਨ ਆਈ ਆ ਨਵੀਂ ਉਹ ਵੀ ਵਧੀਆ ਵਾ, ਨਹੀਂ ਤਾਂ ਯਾਰ ਇੰਨਾ ਕੋਈ ਵੱਡਾ ਵੀ ਨਹੀਂ ਹੈਗਾ, ਚਾਰ ਬੰਦੇ ਲਾ ਦਿਓ, ਮੈਨੂਅਲ ਵੀ ਬੀਜ ਸਕਦੇ। ਆਪਣੀ ਹੁਣ ਸਾਰੀ ਹੱਥਾਂ ਵਾਲੀ ਬੀਜੀ ਹੋਈ ਹੈ, ਆਪਾਂ ਕਿਹੜਾ ਮਸ਼ੀਨ ਤੋਂ ਬਿਜਾਈ ਸੀਗੀ। ਅਤੇ ਇਹ ਆਰਾਮ ਨਾਲ ਅਸੀਂ ਬਹੁਤ ਹੌਲੀ ਬੀਜਦੇ ਹਾਂ, ਅਸੀਂ ਬਿਲਕੁਲ ਤੇਜ਼ੀ ਨਹੀਂ ਕਰਦੇ, ਫਿਰ ਵੀ ਅੱਠ ਨੌ ਕਿੱਲੇ ਕੱਢ ਦਿੰਦੇ ਹਾਂ ਅਸੀਂ ਦਿਨੇ ਦਿਨੇ। ਸਵੇਰੇ ਟਾਈਮ ਨਾਲ ਸ਼ੁਰੂ ਕਰ ਲਈਦਾ ਅਤੇ ਸ਼ਾਮ ਨੂੰ ਟਾਈਮ ਨਾਲ ਬੰਦ ਕਰ ਦਈਦਾ, ਯਾਨੀ ਕਿ ਵਧੀਆ ਕੰਮ ਚੱਲਦਾ। ਅੱਠ ਨੌ ਕਿੱਲੇ ਲੱਗ ਜਾਂਦੇ ਆ ਝੋਨੇ ਦੇ। ਇੱਥੇ ਨਾ ਆਪਾਂ ਕਮਰਾ ਤੋੜਿਆ ਵਾ ਅਤੇ ਇੱਕ ਇੱਥੇ ਖੂਹੀ ਸੀ ਉਹ ਭਰੀ ਆ, ਹੁਣ ਇੱਥੇ ਰੋਟਾ ਪਹਿਲਾਂ ਇੱਥੋਂ ਰੱਖ ਕੇ ਸਿੱਧਾ ਲਾ ਦੇ, ਐਵੇਂ ਬੈਗ ਲਾ ਦੇ। ਥੋੜ੍ਹਾ ਜਿਹਾ ਤੇਜ਼ ਲੈ ਕੇ ਆਇਆ ਕਰ ਬੈਗ ਵੀ ਅਤੇ ਅੱਗੇ ਨੂੰ ਵੀ, ਇੰਨਾ ਹੌਲੀ ਜਿਹੇ ਨਾ ਲੈ ਕੇ ਆ, ਮੂਹਰ ਨੂੰ ਵੀ ਤੇਜ਼ ਲੈ ਜੀ।
ਬਸ ਆਪਣੇ ਇੱਧਰਲੇ ਏਰੀਏ 'ਚ ਇਹੀ ਕੱਦੂ ਰਹਿੰਦਾ ਸੀਗਾ, ਲੋਕ ਡੇ ਮੋਟਰ ਲਾਈਟ ਹੀ ਖਰਾਬ ਹੋਈ ਸੀ, ਤਾਰਾਂ ਟੁੱਟੀਆਂ ਹੋਈਆਂ। ਆਪਣਾ ਧੁੱਸ ਗਿਆ ਟਰੈਕਟਰ, ਕਿਉਂਕਿ ਕੱਦੂ ਉੱਥੇ ਖੂਹੀ ਸੀਗੀ, ਪਹਿਲਾਂ ਸੈੱਟਾਂ ਸੁੱਟਾਂ ਦੇ ਗੇੜੇ ਲਾਏ ਆ, ਫਿਰ ਮੈਂ ਸਿੱਧਾ ਹੀ ਵਾੜਤਾ ਅਤੇ ਉਹ ਧੁੱਸ ਗਿਆ, ਅਤੇ ਹੁਣ ਬਾਹਰੋਂ ਤੋਂ ਟਰੈਕਟਰ ਦੂਜਾ ਲੈਣ ਚੱਲਿਆ, ਅਤੇ ਫਿਰ ਲਿਆ ਕੇ ਟੋਚਰ ਪਾ ਕੇ ਉਹਨੂੰ ਕੱਢ ਦੇ, ਫਿਰ ਉੱਥੇ ਸਮਾਰ ਕੇ ਕੱਦੂ ਕਰਾਂਗੇ। ਗਰਮੀ ਆ ਬਾਹਰ, ਮੌਸਮ ਵੀ ਠੰਡਾ ਪਰ ਗਰਮੀ ਆਉਂਦੀ ਹੈ। ਇੱਥੇ ਕੱਲ੍ਹ ਨੂੰ ਝੋਨਾ ਲੱਗੂਗਾ, ਅੱਜ ਤਾਂ ਨਹੀਂ ਲੱਗਦਾ, ਅੱਜ ਤਾਂ ਹੁਣ ਕੀ ਲਵਾਉਣਾ, ਕੱਲ੍ਹ ਨੂੰ ਆਹ ਇਹਦੇ ਅਜੇ ਸੁਹਾਗਾ ਵੀ ਦੇਣਾ ਵਾ, ਕਿਉਂਕਿ ਉਵੇਂ ਵਾਹੁਣ ਤੋਂ ਇੱਕ ਵਾਰ ਵਾਹ ਕੇ ਛੱਡੇ ਸੀ, ਉਦਣ ਮੀਂਹੋ ਹੀ ਨਹੀਂ ਹਟਿਆ, ਇੰਨਾ ਮੀਂਹ ਪਿਆ, ਵੱਟਾਂ ਵੁੱਟਾਂ ਦੇਖ ਲਓ ਕਿਵੇਂ ਟੁੱਟੀਆਂ ਹੋਈਆਂ ਨੇ, ਬਚ ਗਿਆ ਤਾਂ ਆਹ ਵੀ ਡੁੱਬ ਗਏ ਸੀਗੇ ਪੂਰੇ, ਜੋ ਪਾਣੀ ਚਲੋ ਇੰਨਾ ਸੀਗਾ ਵੀ ਥੱਲੇ ਕੱਢੀ ਗਏ ਪਾਣੀ, ਉਹ ਖੱਤਾ ਡੁੱਬ ਗਿਆ, ਉਹ 'ਚ ਵੀ ਚੌੜ ਲਾਉਣੇ ਪੈਣੇ ਆ ਥੋੜ੍ਹੇ ਜਿਹੇ, ਉਹ ਇੱਕ ਡੁੱਬਿਆ ਹੋਇਆ ਉਹ 'ਚ ਵੀ ਚੌੜ ਲਾਉਣੇ ਪੈਣੇ। ਮੂੰਗੀ ਵਾਲੇ ਖੱਤੇ ਆ, ਇਹਨਾਂ ਨੂੰ ਝੋਨਾ ਤੁਰਦਾ ਫੇਰੀ ਛੇਤੀ, ਦੇਖੋ ਆਹ ਤਾਂ ਆਪਣੇ ਡੁੱਬੇ ਪਏ ਚੌਲ ਪੂਰੇ, ਇਹ ਜੇ ਨੰਗੇ ਨੀ ਹੋਏ, ਦੇਖੋ ਪਾਣੀ ਕੱਢਣ ਨੂੰ ਕੱਢ ਸਕਦੇ ਆ ਅਗਲੇ ਦੇ, ਪਰ ਆਪਦਾ ਨੁਕਸਾਨ ਕਰਕੇ ਉਹ ਆਪਦਾ ਫਾਇਦਾ ਕਰਕੇ ਕਿਸੇ ਦੇ ਕਿਉਂ ਕੱਢੀ, ਠੀਕ ਨੀ, ਚਲੋ ਕੋਈ ਨੀ, ਜੇ ਉਹ ਕੱਢਣਾ ਹੋਵੇ ਤਾਂ ਦੇਖੋ ਇੱਧਰ ਨੂੰ ਕੱਢ ਕੇ ਨਾਲੇ 'ਚ ਪੈ ਜਾਣਾ ਪਾਣੀ, ਅਤੇ ਪਰ ਕਾਹਨੂੰ, ਚਲੋ ਕੋਈ ਨੀ, ਸੁੱਕ ਜੂ ਆਪੇ, ਜੇ ਆਪੇ ਉੱਪਰ ਦੀ ਨਿਕਲਦਾ ਪਹੀ ਦੇ ਉਹ ਗੱਲ ਵੱਖਰੀ ਹੈ, ਠੀਕ ਨੀ, ਪਹੀ ਦੇ ਉੱਪਰ ਦੀ ਨਿਕਲ ਗਿਆ ਉਹ ਗੱਲ ਵੱਖਰੀ। ਇੱਥੇ ਮੂੰਗੀ ਸੀਗੀ ਆਪਣੀ, ਅਤੇ ਪਰ ਪਾਣੀ ਦਾ ਫੁੱਲ ਭਰੇ ਖੜ੍ਹੇ ਆ ਖੱਤੇ, ਆ ਉੱਪਰਲਾ ਠੀਕ ਹੈ, ਪਰ ਇਹ 'ਚ ਵੀ ਡੁੱਬੇ ਰਹੇ ਆ ਨਾ, ਕਿਉਂਕਿ ਇਹ ਥੋੜ੍ਹਾ ਉੱਚਾ ਤਾਂ ਦੀਂਦੇ ਆ ਚੌਲ, ਪਰ ਇਹ ਵੀ ਡੁੱਬੇ ਰਹੇ ਆ ਚੌਲ। ਫਿਰ ਕੀ ਹੋ ਗਿਆ, ਪੁੱਠਾ ਕਰ ਲੈ, ਪੁੱਠਾ ਕਰ ਲੈ, ਪੁੱਠਾ ਕਰ ਲੈ ਇਹਨੂੰ, ਹਾਂ ਲੈ, ਦੂਜੇ ਹੱਥ ਦਾ ਹੋ ਗਿਆ, ਹੱਥ ਪਾ ਲਾ ਉਧਰੋਂ ਯਾਰ, ਵਿੱਚ ਆਪੇ ਹੋ ਜਾਣਾ ਸਹੀ, ਪਿਆਰੀ ਤੂੰ 10 ਸਾਲ ਬਾਅਦ ਮੁੜ ਕੇ, 10 ਹੋ ਗਿਆ, ਕੁਝ ਜ਼ਿਆਦਾ ਹੋ ਗਿਆ, 10 ਸਾਲ ਤੋਂ ਹੋ ਗਿਆ, ਬਿੱਲੂ ਸਰਦਾਰ ਕੋ ਗਏ ਕੋ 12 ਸਾਲ ਹੋ ਗਏ, ਜਾਂ ਨਹੀਂ ਤਾਂ ਬਿੱਲੂ ਸਰਦਾਰ ਤੋਂ ਗਏ ਗਏ ਕੋ 13 ਸਾਲ ਹੋ ਗਏ, ਉਹੀ ਆ ਨਾ, 10 ਸਾਲ ਹੋ ਗਿਆ ਤੇਰੇ, 10 ਸਾਲ ਬਾਅਦ ਤੂੰ ਆਇਆ ਵਾਪਸ, 10 ਸਾਲ ਬਾਅਦ ਪਕੜਾ ਗਿਆ,
ਪਰ ਤੂੰ ਕੰਮ ਕੁੰਮ ਭੁੱਲ ਗਿਆ ਸਾਰੇ ਉਹਦੇ ਚੱਲ ਚਲਮਾ ਫੀਕ ਪੀ ਕੇ ਨਾ ਸੁੱਖਾ ਪੀ ਪੀ ਕੇ ਤੇਰਾ ਦਿਮਾਗ ਖਰਾਬ ਹੋ ਗਿਆ ਸਾਰਾ ਭੁੱਲ ਗਿਆ ਤੂੰ चंडीगढ़ हाँ। हाँ। तो क्यों नहीं आए यहाँ भी करेंगे अब हम फिर पार्टी बनाएंगे बना ला पार्टी हाँ हाँ जी हम घर में भी नहीं खाते चौड़ खा ले अगर कहाँ मिलता है कोई नहीं देता है कोई नहीं देता है कमाता है तू अपना पार्टी वाले दिन नहीं चौड़ नहीं देता है तू भी उखे चले जा कर ना हमने क्या कुछ नहीं होता ले ले इतना के चावल खान ना था ना वो बता दें कि सब रोज राशन खुला है ना ना सुखा है वो पहले राशन खुला होता था जब तुम लोग थे वो तब उस टाइम रेट भी क्या था 500-600 किले का तब खुला था अब रेट भी तो देख ला कितना लेते हो 3500 3700 3800 फिर तब रेट सारा 600-700 बस आउंदा वो बंदे लेके होर दो तीन बंदे होर लेके ਓਏ ਹੈਲੋ ਆ ਜਾ ਯਾਰ ਪਨੀਰੀ ਬਾਅਦ ਚੋਂ ਪਟ ਲਈ ਆ ਗਏ ਨਾ ਪਿੰਡੀ ਭਰਾ ਦੇ ਆ ਦੇ ਲੈ ਕੋਲੇ ਦਾ ਬੰਦਾ ਬੈਠਾ ਆ ਜਾ ਠੇਕੇਦਾਰ ਪਿੰਡੀ ਭਰਾ ਦੇ ਮੌਸਮ ਫੇਰ ਬੱਦਲਾਂ ਲਈ ਹੈ ਹਜੇ ਪਿੰਡੀ ਦਾ ਕੰਮ ਚੱਲਦਾ ਬੰਦ ਗੱਡੀ ਭਰਦੇ ਆ ਬਸ ਗੱਡੀ ਆਉਣ ਵਾਲੀ ਜਿਹੜੀ ਲੁਧਿਆਣੇ ਲੈ ਕੇ ਜਾਂਦੀ ਹੈ।